ਅਮਰੀਕਾ ਵਿੱਚ ਤੂਫਾਨ ਮਿਲਟਨ ਆਇਆ ਹੋਇਆ ਹੈ। ਇਹ ਤਸਵੀਰਾਂ ਉਸ ਟੀਮ ਦੀਆਂ ਨੇ ਜੋ ਮੰਗਲਵਾਰ ਨੂੰ ਹਰੀਕੇਨ ਬਾਰੇ ਪਤਾ ਲਗਾਉਣ ਲਈ ਨਿਕਲੀ ਸੀ। ਅਮਰੀਕਾ ਦੀ ਨੈਸ਼ਨਲ ਓਸਨਿਕ ਐਂਡ ਐਟਮੋਸਫੇਰਿਕ ਐਸੋਸੀਏਸ਼ਨ ਯਾਨੀ ਕਿ NOAA ਦੀ ਟੀਮ ਨੇ ਉਡਾਨ ਵੇਲੇ ਕਾਫੀ ਗੜਬੜ ਮਹਿਸੂਸ ਕੀਤੀ। ਵੀਡੀਓ ਦੇ ਵਿੱਚ ਦੇਖਿਆ ਜਾ ਰਿਹਾ ਹੈ ਕਿ ਚੀਜ਼ਾਂ ਇੱਧਰ-ਉੱਧਰ ਡਿੱਗ ਰਹੀਆਂ ਹਨ। ਵਿਗਿਆਨੀ ਤੂਫਾਨ ਬਾਰੇ ਡਾਟਾ ਇਕੱਠਾ ਕਰ ਰਹੇ ਸਨ। ਵਿਗਿਆਨੀਆਂ ਨੇ ਜਿਸ ਜਹਾਜ਼ ਵਿੱਚ ਉਡਾਨ ਭਰੀ ਉਸ ਨੂੰ ਮਿਸ ਪਿਗੀ ਕਿਹਾ ਜਾਂਦਾ ਹੈ। ਅਮਰੀਕਾ ਦੇ ਵਿੱਚ ਮਿਲਟਨ ਤੂਫਾਨ ਕਰਕੇ ਚੇਤਾਵਨੀ ਵੀ ਜਾਰੀ ਕੀਤੀ ਗਈ ਹੈ। USA ਨੈਸ਼ਨਲ ਹਰੀਕਨ ਸੈਂਟਰ ਦੇ ਅਨੁਸਾਰ ਮਿਲਟਨ ਤੂਫਾਨ ਦੱਖਣ ਪੱਛਮ ਤੋਂ ਕਰੀਬ 485 ਕਿਲੋਮੀਟਰ ਦੂਰ ਹੈ।